ਨੂੰ ਸਤਿ ਸ੍ਰੀ ਅਕਾਲ ਜੀ। ਕਈ ਵੀਰ ਭੈਣ ਮਾਤਾ ਘਰਾੜੇ ਬਹੁਤ ਮਾਰਦੇ ਐ, ਰਾਤ ਨੂੰ ਸੌਣ ਲੱਗੇ ਸਾਰੇ ਪਰਿਵਾਰ ਦੀ ਨੀਂਦ ਵੀ ਖਰਾਬ ਕਰਦੇ ਐ। ਸਾਡੇ ਕੋਲੇ ਬਹੁਤ ਵਧੀਆ ਦਵਾਈ ਹੈ ਘਰਾੜਿਆਂ ਵਾਸਤੇ। ਦਵਾਈ ਖਾਓ, ਬਹੁਤ ਜਲਦੀ ਘਰਾੜੇ ਠੀਕ ਹੋ ਜਾਂਦੇ ਐ ਤੇ ਬੰਦਾ ਨਾਲ ਪਰਿਵਾਰ ਵੀ ਸੁੱਖ ਦੀ ਨੀਂਦ ਸੌ ਜਾਂਦਾ। ਕਿਸੇ ਨੂੰ ਦਵਾਈ ਚਾਹੀਦੀ ਹੋਵੇ, ਵੈਦ ਵਰਿੰਦਰ ਸਿੰਘ ਸੱਪਾਂ ਵਾਲੇ, ਸੰਨਿਆਸੀ ਦਵਾਖਾਨਾ, ਨੇੜੇ ਭੋਨਾ ਚੌਂਕ, ਮੋਗਾ। फ़ोन नंबर 9847 63348। फ़ोन एक बारी फिर नोट कर लो, 9847 63348। घराड़ियां वास्ते बहुत वधिया दवाई असीं तैयार करते हैं। ਜਿਹੜੇ ਵੀਰ ਨੂੰ ਘਰਾੜੇ ਆਉਂਦੇ ਆ, ਘਰਾੜੇ ਵੱਜਦੇ ਆ, ਉਹ ਦਵਾਈ ਵੀਰ ਖਾ ਸਕਦਾ ਹੈ ਤੇ ਉਹਦੇ ਘਰਾੜੇ ਬਹੁਤ ਜਲਦੀ ਠੀਕ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।